ਕਿਤਾਬਾਂ ਕਿੱਥੇ ਤੁਹਾਡੀਆਂ? ਘਰੇ ਪਈਆਂ ਸਰ ਜੀ। ਤੇ ਘਰੇ ਕੀ ਕਰਦੀਆਂ? ਚਾਹ ਪੀਂਦੀਆਂ। ਅੱਜ ਕੱਲ ਦੇ ਜਵਾਕ ਵੀ ਸਾਲੇ ਪੁੱਠੇ ਹੀ ਐ, ਪੁੱਠੇ ਜਵਾਬ ਦਿੰਦੇ। ਫਿਰ ਸਕੂਲ ਕੀ ਲੈਣ ਆਉਂਦੇ ਹੋ? ਪੜ੍ਹਦਾ ਹੁੰਦੇ ਆ ਜੀ। ਉਹ ਤਾਂ ਫਿਰ ਕਿਤਾਬਾਂ ਕਿੱਥੇ ਐ? ਘਰੇ ਪਈਆਂ ਜੀ। ਕਿੰਨੇ ਦੀ ਦੱਸੀਏ? ਉਹ ਤਾਂ ਫਿਰ ਘਰੇ ਬਹਿ ਕੇ ਪੜ੍ਹ ਲਿਆ ਕਰੋ। ਨਹੀਂ ਪੜ੍ਹਿਆ ਜਾਂਦਾ ਜੀ ਸਾਡੇ ਤੋਂ। ਤੂੰ ਤੇਰੇ ਨਾਲ ਦਾ ਕਿੱਥੇ ਗਿਆ ਅੱਜ? ਉਹ ਜੀ ਘਰੇ ਆ ਜੀ। ਘਰੇ ਸਾਲਾ ਕੀ ਕਰ? ਤੂੰ ਤੇਰੇ ਨਾਲ ਖੁੰਮ ਗਈ। ਤੇਰਾ ਨਿੱਤ ਤੇ ਹੀ ਹਾਲ ਆ। ਓਏ ਤੂੰ ਕੌਣ ਆ? ਓਏ ਮਾਰ ਦਾ ਜਵਾਕ ਦੇ ਖਬਰ ਚੱਲ ਰੋਤੇ। ਤੁਸੀਂ ਇਹਨੂੰ ਕੀ ਪੜਾਉਣੇ ਆ? ਅਸੀਂ ਕੀ ਪੜਾਉਨੇ ਆ? ਜਿਹੜਾ ਸਕੂਲ ਪੜਾਉਂਦੇ ਹੁੰਦੇ ਉਹੀ ਪੜਾਉਨੇ ਆ। ਉਹ ਬਾਬਾ ਤੂੰ ਆਪਦਾ ਕੰਟਰੋਲ ਚ ਰਹਿ। ਤੁਸੀਂ ਤਨਖਾਹਾਂ ਕਾ ਦੇ ਰਹੇ ਮਾਸਟਰ ਜੀ? ਇਹਨਾਂ ਨੂੰ ਕੂੜੇ ਦਾ ਐਲ ਤਾਉਂਦਾ ਨਹੀਂ। ਕੂੜਾ ਐਲ ਸਿਖਾ ਕੇ ਕੀ ਕਰਨਾ ਤੁਸੀਂ? ਵੈਸੇ ਈਡੀਐਲ ਹੁੰਦਾ ਹੈ। ਚਲੋ ਆਹੀ ਜਿਹੜਾ ਤੂੰ ਕਹਿੰਦਾ, ਪੁੱਛ ਕੇ ਦੇਖ ਲੈ, ਕੋਈ ਸਵਾਲ ਪੁੱਛ ਲੈ ਇਹਨੂੰ। ਆਪਣੇ ਦੇਸ਼ ਦਾ ਮੁੱਖ ਮੰਤਰੀ ਕੌਣ ਹੈ? ਉੱਠ ਖੜਾ ਬੋਲ। ਪਤਾ ਨੀ, ਚੱਲ ਮੈਂ ਘਰ ਤੇ। ਹਾਂ ਪੁੱਤ ਤੂੰ ਖੜਾ ਹੋ। ਆਪਣੇ ਦੇਸ਼ ਦਾ ਪੰਜਾਬ ਦਾ ਦੱਸਦੇ ਮੁੱਖ ਮੰਤਰੀ ਕੌਣ ਹੈ? ਨਲ ਕਪੂਰ। ਲਾ ਤੂੰ ਐ ਕਰਦਾ ਤੇ ਫਿਰ ਤੂੰ ਦੱਸ ਦੇ। ਯਾਰ ਬਾਬਾ ਇੱਕ ਗੱਲ ਦੱਸ, ਮੋਦੀ ਕੌਣ ਹੈ? ਮੋਦੀ ਤੁਹਾਡਾ ਬੁੜਾ। ਮੋਦੀ ਕੌਣ? ਤਾਂ ਪੜਾਉਣੇ ਕੀ ਆ ਤੁਸੀਂ ਜਵਾਕਾਂ ਨੂੰ? ਇਹਨੇ ਜ਼ਿੰਦਗੀ ਖਰਾਬ ਕਰ ਛੱਡੀ। ਤੁਸੀਂ ਗੱਲ ਸੁਣੋ ਮੇਰੀ, ਥੱਬਾ ਥੱਬਾ ਨੋਟਾਂ ਮੈਂ ਤੁਹਾਨੂੰ ਦਿੰਦੇ ਆ। ਉਹ ਬਾਬਾ ਜਿੰਨਾ ਤੂੰ ਪੜਕਦਾ ਨਾ, ਆ ਲੈ ਤੂੰ ਪੜਾ ਲਿਆ ਕਰ ਤੇ ਮੈਂ ਚੱਲ ਲਿਆ। ਆ ਸਾਲਾ ਨਿਕੰਮਾ ਨਾ ਹੋ ਗਿਆ, ਬਹਿ ਜਾ ਹੁਣ।